ਜਲੰਧਰ ਦੇਹਾਤੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਹੈ ਜਦੋਂ ਉਨ੍ਹਾਂ ਨੇ 900 ਲੀਟਰ ਜ਼ਹਿਰੀਲਾ ਕੈਮੀਕਲ ਜੋ ਕਿ ਸ਼ਰਾਬ ਬਣਾਉਣ ਦੇ ਲਈ ਲਿਆਂਦਾ ਗਿਆ ਸੀ ਉਸ ਦੇ ਨਾਲ ਦੋ ਦੋਸ਼ੀਆਂ ਨੂੰ ਗ੍ਰਿਫ਼ਤਾਰ ਕੀਤਾ ਹੈ। ਜਾਣਕਾਰੀ ਦਿੰਦੇ ਹੋਏ SPD ਬਲਕਾਰ ਸਿੰਘ ਨੇ ਦੱਸਿਆ ਕਿ ਥਾਣਾ ਫਿਲੌਰ ਦੇ SHO ਨੂੰ ਸੂਚਨਾ ਮਿਲੀ ਸੀ ਕਿ ਕੁਝ ਲੋਕ ਸ਼ਰਾਬ ਬਣਾਉਣ ਵਾਲੇ ਜ਼ਹਿਰੀਲੇ ਕੈਮੀਕਲ ਦੀ ਸਪਲਾਈ ਦੇਣ ਦੇ ਲਈ ਲੁਧਿਆਣਾ ਤੋਂ ਸਤਲੁਜ ਦਰਿਆ ਦੇ ਨਜ਼ਦੀਕ ਆਉਣ ਵਾਲੇ ਨੇ। ਇਸੇ ਆਧਾਰ ਦੇ ਉੱਤੇ ਨਾਕੇਬੰਦੀ ਦੇ ਦੌਰਾਨ ਇਨ੍ਹਾਂ ਨੂੰ ਕਾਬੂ ਕੀਤਾ ਗਿਆ। ਜਿਹੜਾ ਸਤਲੁਜ ਬ੍ਰਿਜ ਹੈ ਨਾ ਜੀ, ਸਾਡੇ ਫਲੋਰ ਏਰੀਏ ਦੇ ਵਿੱਚ ਪੈਂਦਾ ਹੈਗਾ। ਉਸ ਦੇ ਵਿੱਚ DSP ਫਲੋਰ ਸਾਹਿਬ ਅਮਰੀਕ ਸਿੰਘ ਚਾਹਲ ਅਤੇ SHO ਜਤਿੰਦਰ ਕੁਮਾਰ ਜਿਹੜਾ ਫਲੋਰ ਹੈ ਉਹਨਾਂ ਨੇ ਨਾਕਾ ਲਗਾਇਆ ਹੋਇਆ ਸੀ। ਇਨਫੋਰਮੇਸ਼ਨ ਮਿਲੀ ਸੀਗੀ ਇੱਕ ਟੈਂਪੂ ਟਰੈਵਲ ਜਿਹੜੀ ਗੱਡੀ ਸੀ ਉਹ ਲੁਧਿਆਣੇ ਵਾਲੀ ਸਾਈਡ ਤੋਂ ਆਈ ਸੀਗੀ ਔਰ ਜਦੋਂ ਉਹਨੂੰ ਰੋਕਿਆ ਉਹਦੇ ਅੱਗੇ ਇੱਕ SUV ਵੀ ਗੱਡੀ ਸੀਗੀ ਉਹਦੇ ਵਿੱਚ ਜਿਹੜੀ ਪਿਛਲੀ ਟੈਂਪੂ ਟਰੈਵਲ ਗੱਡੀ ਵੀ ਸੀ ਉਹ 'ਚੋਂ ਦੋ ਬੰਦੇ ਗ੍ਰਿਫਤਾਰ ਕੀਤੇ ਔਰ 27 ਕੈਨ ਔਰ 900 ਜਿਹੜਾ ਸੀਗਾ ਉਹ ਲੀਟਰਸ ਜਿਹੜਾ ਸੀਗਾ ਉਹ ਕੈਮੀਕਲ ਬਰਾਮਦ ਕੀਤਾ ਹੈ। ਉਹਦੇ ਵਿੱਚ ਇੱਕ ਮਜ਼ੇ ਦੀ ਗੱਲ ਇਹ ਹੈਗੀ ਆ ਕਿ ਜਿਹੜਾ ਇਹ 900 ਲੀਟਰ ਸੀਗਾ ਇਹ 9 ਲੱਖ ਜਿਹੜਾ ਮਿਲੀ ਲੀਟਰ ਸੀਗਾ ਇਹ ਅੱਗੇ ਜੋ ਸ਼ਰਾਬ ਕੈਮੀਕਲ ਵਿੱਚ ਪਾ ਕੇ ਬਣਾਉਣੀ ਸੀਗੀ ਔਰ ਇਹ ਕਿੰਨੀ ਲੋਕਾਂ ਲਈ ਸਿਹਤ ਵਾਸਤੇ ਡੈਮੇਜਿੰਗ ਸੀ, ਹਾਰਮਫੁੱਲ ਸੀਗਾ। ਅਤੇ ਇਹ ਜਲੰਧਰ ਦਿਹਾਤੀ ਪੁਲਿਸ ਦੇ ਜਿਹੜੇ ਮੁਖੀ ਆ ਸਰ ਨਵਜੋਤ ਸਿੰਘ ਬਾਹਲ SSP ਸਾਹਿਬ ਉਹਨਾਂ ਦੀ ਨਿਗਰਾਨੀ ਹੇਠ DSP ਫਲੋਰ ਔਰ SHO ਫਲੋਰ ਇਹਨਾਂ ਬੜਾ ਅੱਛਾ ਕੰਮ ਕੀਤਾ ਔਰ ਇਹ ਬੜੀ ਵੱਡੀ ਰਿਕਵਰੀ ਅਤੇ ਵੱਡੀ ਸਫਲਤਾ ਹਾਸਲ ਕੀਤੀ। ਇਹ 'ਚ ਦੋ ਬੰਦੇ ਅਸੀਂ ਗ੍ਰਿਫਤਾਰ ਕਰ ਲਏ ਜੀ, 3 ਬੰਦੇ ਮੌਕੇ ਤੋਂ ਭੱਜ ਗਏ ਸੀ। ਉਹਨਾਂ ਦੀ ਸ਼ਨਾਖਤ ਅਸੀਂ ਕਰ ਰਹੇ ਹਾਂ ਜੀ, ਇਹਨਾਂ ਨੂੰ ਅਜੇ ਜਸਟ ਫੜਿਆ ਹੀ ਆ, ਪੁਲਿਸ ਰਿਮਾਇੰਡ ਹਾਸਲ ਕਰ ਰਹੇ ਹਾਂ ਅਤੇ ਇਸ ਤੋਂ ਬਾਅਦ ਸਾਰਾ ਗੱਲ ਸਾਹਮਣੇ ਬੈਕਗਰਾਊਂਡ ਵੀ ਵੈਰੀਫਾਈ ਕਰਾਂ। ਇਹ ਅਜੇ ਜਸਟ ਨਾ ਜੀ ਇਹਨਾਂ ਨੂੰ ਅਰੈਸਟ ਹੀ ਅਸੀਂ ਕੀਤਾ, ਨਾਲ ਦੀ ਨਾਲ ਹੀ ਪ੍ਰੈਸ ਕਾਨਫਰੰਸ ਕਰਤੇ ਔਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਜਦੋਂ ਇਹ ਸਾਰੀ ਗੱਲ ਸਾਹਮਣੇ ਆਵੇ। ਇਹ ਗੱਡੀ ਜਿਹੜੀ ਟੈਂਪੂ ਟਰੈਵਲ ਸੀ ਉਹਦੇ ਵਿੱਚ ਸੀਗੇ, ਇਹ ਲੈ ਕੇ ਜਿਹੜਾ ਉੱਥੋਂ ਜਲੰਧਰ ਵਾਲੀ ਸਾਈਡ ਨੂੰ ਆ ਰਹੇ ਸੀਗੇ, ਲੇਕਿਨ ਹੈਗੇ ਇਹ ਡਿਟੇਲ ਜਿਹੜੀ ਪੁੱਛਗਿੱਛ ਅਸੀਂ ਕਰ ਰਹੇ ਹੈਗੇ। ਪਿੱਛੋਂ ਲੁਧਿਆਣੇ ਵਾਲੀ ਸਾਈਡ ਤੋਂ ਆਏ ਸੀ ਟੈਂਪੂ ਟਰੈਵਲ ਔਰ ਜਿਹੜੀਆਂ ਗੱਡੀਆਂ ਬਾਈ ਨੇਮ ਚੈੱਕ ਕਰਾਂਗੇ DTO ਤੋਂ ਕਿਹਦੇ ਨਾਂ ਤੇ ਆ ਕਿੱਦਾਂ ਹੈਗਾ। ਸ਼ਾਹਕੋਟ ਤੋਂ ਲਖਬੀਰ ਸਾਬੀ ਦੀ ਰਿਪੋਰਟ।